इलूमिनाटी कहा जाता है कि यह एक वो संस्था जिहड़ी सारी दुनिया नूं चलाउंदी है, जिहदे बारे सानूं किसे नूं कुछ नहीं पता। असल च यह है की है, ज्वाइन करनी तो बहुत सौखी है बई, जिवें जिवें कई जणे मन्नी जांदे आ, क्योंकि उन्हां दा आपदा धर्म दा एक रूल है कि असीं तुहानूं गिव एंड टेक, कि एक उन्हां दा चीज़ है कि असीं तुहानूं कोई चीज़ दे रहे हैं, सानू वो बदले की दोगे तुम, पर उन्होंने मंग भी तो उन्हों की मंग उस हिसाब की हो जाती है। थोनू की चाहिए, हरेक नौकरी जिंदगी सक्सैस चाहिए चाहिए है, तो जो थोड़ा चीज़ देने अक्सैप्ट करोगे अद तक हजे तुम वो चीज़ ना सोचो कि हाँ थोड़े तो की मंगते हैं, बिल्कुल क्यों नहीं करूँगा, तुम करोगे ना, तो जिदन थोड़े आगे लास्ट आगे कहता कि असं थोड़े तो आह चीज़ मंगते हैं, तुम आपके मन के चलो तुम आपके माँ प्यो बड़ा प्यार करते हो, थोड़ा अंड से आके तुम सारा कुछ कहता, तुम उन्होंने अपना सारा कुछ दसता कि आह चीज़ आ मैं थोड़ा हूँ, उस तो बाद जो तुम लास्ट आके कह कि थोड़े माँ प्यो सू चाहिए है, तुम उन्होंने अपने आप समर्पण करोगे। किसी ने भी मंग सकता जो थोड़े करीब आ, तो देना पैना, नहीं देना देंगे तो वो फिर उजाड़ कर, पता बई तांत्रिक विद्या बहुत वड्डी है, किसी को भी उजाड़ दी हैगी है चीज़ा बई। हनी सिंह का ले लिए, उन्होंने इंटरव्यू भी है, उद्धव जी उन्होंने तो आप ही दस्या बी, उन्होंने आप दस्या सारा कुछ, ये चीज़ा कितना कितने हूँ देखा जाए, पहले लुकिया सी चाहन लग गई है ना, कितना कितने लुकिया सी, पर अजकल जिवें देखा साहिल खान का दुबई के होटल खोलना, इलूमिनाटी ये शब्द साढ़े इंडिया या साढ़े पंजाब कोई व्यक्ति होगा जिन्हें नहीं सुनिया होना, अक्सर इन्हां बारे काफ़ी कुछ सानू सुन नूं मिलदा, ते कहा जांदा कि यह एक वो संस्था जिहड़ी सारी दुनिया नूं चलाउंदी है, जिहदे बारे सानू किसे नूं कुछ नहीं पता। असल च यह है की है, ये कि सच्ची मतलब अपनी दुनिया दे विच है जां नहीं है, इहदे बारे विच असीं अज गल करांगे, ते मेरे नाल मेरे सहयोगी रॉबे राय जी साडे नाल स्टूडियो विच हाजिर ने। सत श्री अकाल बई जी, हो ठीक हो? वधिया बई, दसो बई, एक इलूमिनाटी शब्द तुसीं भी सुणिया होना, हाँ जी, है ना, ये है की असल विच इहदा मतलब, इन्ना आपां देखा जावे हर जगह, चाहे भाई सोशल मीडिया यूट्यूब ते दे लई, हर जगह इहदे बारे कुछ ना कुछ कहा ही गया, असल च है की इलूमिनाटी बई एक ये आपदा धर्म आ, जिवें अपना ना सिख धर्म आ जी, सिख हो गया, हिंदू हो गया, मुसलमान अपना मुस्लिम कम्यूनिटी हो गया, क्रिश्चन हो गया, है ना, इन्हें जिवें इन्हों के आपदे धर्म ने, यह एक आपदा धर्म आ, एक आपदी मतलब अपनी ऑडियंस बनाना चाहते हैं, एक अपनी जाति जाति बनाना चाहते हैं कि जिद सारे फोर्स कर देने कि साढ़े इनू कम्यूनिटी ज्वाइन करो, इतने ज्वाइन कराते हैं अपने धर्म च, आप आते हैं वो ज्वाइन कराते हैं, जे आप कह दिए यार बाबे पंडित की लैंग्वेज कह दिए तांत्रिक विद्या टाइप जहाँ कुछ कह काला जादू कह सकते, ये बई बहुत शायद तुम सुनया हो अपने वर्ल्ड की सब तो हॉरर प्लेस कि दस रहे इस बारे, हाँ कि तुम खुद उ गए अपनी शूटिंग दौरान, हाँ उ सारा कुछ वापरता उ बई घट्टो घट मेरे हिसाब न 90 to 100 feet ਦੀਆਂ ਮੂਰਤੀਆਂ ਨੇ ਰਾਕਸ਼ਸਾਂ ਦੀਆਂ, ਕੀ ਪਲੇਸ ਦਾ ਨਾਮ ਮੂਰਤੀ ਪੂਜਨ ਹੁੰਦਾ ਰਾਕਸ਼ਸਾਂ ਦਾ ਜੀ, ਤੇ ਮੇਰੇ ਸਿੰਗਾਪੁਰ ਹੈ ਛੋਟੀ ਜੀ ਮਤਲਬ ਏਰੀਏ 60 kilometers 50-60 kilometers ਦੇ ਏਰੀਏ ਦਾ, ਬਟ ਉਹ ਨਿਕਲਿਆ ਹੋਇਆ ਮਲੇਸ਼ੀਆ ਤੋਂ ਜੀ, ਸਾਰਾ ਸਿੰਗਾਪੁਰ ਕਬਰਿਸਤਾਨ 'ਤੇ ਬਣਿਆ ਹੋਇਆ, ਇੱਕ ਕਬਰਿਸਤਾਨ ਹੁੰਦਾ ਜੀ ਮਲੇਸ਼ੀਆ ਦਾ, ਅਤੇ ਉਹ ਸਾਰਾ ਸਿੰਗਾਪੁਰ ਇੱਕ ਕਬਰਿਸਤਾਨ 'ਤੇ ਬਣਿਆ ਹੋਇਆ ਬਈ, ਉੱਥੇ ਬਹੁਤ ਪੈਰਾਨੋਰਮਲ ਐਕਟੀਵਿਟੀਜ਼ਾਂ ਹੁੰਦੀਆਂ ਨੇ, ਤੁਸੀਂ ਜਾਓਗੇ ਦੇਖਿਓ ਕਿ ਰੋਡ ਦੇ ਉੱਤੇ ਮਤਲਬ ਆਪਣੇ ਢੋਲ ਪਏ ਹੁੰਦੇ ਨੇ, ਜਾਂ ਆਪਾਂ ਤਾਂ ਪੰਜਾਬੀ 'ਚ ਆਪਣੇ ਪੰਜਾਬ 'ਚ ਹਿਸਾਬ ਨਾਲ ਕਹਿ ਦਈਏ ਤਾਂ ਲੋਕਾਂ ਵਾਲੇ ਢੋਲ ਹੁੰਦੇ ਆ, ਉੱਦਾਂ ਦੇ ਢੋਲ ਪੈ ਜਾਂਦੇ ਅਤੇ ਉਹਦੇ 'ਚ ਮਤਲਬ ਕਾਗਜ਼ ਸੁੱਟੀ ਜਾਂਦੇ, ਅੱਗ ਲਾਈ ਜਾਂਦੇ, ਕਾਗਜ਼ ਸੁੱਟੀ ਜਾਂਦੇ, ਅੱਗ ਲਾਈ ਜਾਂਦੇ ਆ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ, ਹਾਂ, ਅਤੇ ਰੋਡ ਦੇ ਉੱਤੇ ਹੀ ਖਾਣ ਪੀਣ ਦਾ ਸਮਾਨ ਪਿਆ, ਟੌਫੀਆਂ, ਚੋਕਲੇਟਾਂ, ਸੰਤਰੇ, ਸਭ ਕੁਛ, ਸਾਰੀਆਂ ਚੀਜ਼ਾਂ ਮਤਲਬ ਆਮ ਹੀ ਪਈਆਂ ਹੁੰਦੀਆਂ, ਅਤੇ ਉੱਥੇ ਬਹੁਤ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਲੋਕ ਉਈ ਦੇਖ ਕੇ ਡਰ ਜਾਂਦੇ ਆ, ਆਪਾਂ ਤੂੰ ਜਾ ਕੇ ਕਹਿ ਦੇ ਆਪਣੇ ਚੁਰਾਹੇ 'ਤੇ ਪਿਆ ਹੋਵੇ, ਚਰਸਤੇ 'ਚ ਕੁਛ ਕੀਤਾ ਹੋਵੇ, ਆਪਾਂ ਕਹਿੰਦੇ ਟੂਣਾ ਪਿਆ, ਭਾਵੇਂ ਸਾਰੇ ਕਿਸੇ ਨੇ ਵੈਸੇ ਹੀ ਰੱਖਿਆ ਹੋਵੇ ਜੀ, ਉਹ ਚੀਜ਼ਾਂ ਨੇ ਉੱਥੇ, ਮੂਰਤੀ ਪੂਜਨ ਬਹੁਤ ਆ ਅਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਨੇ ਉੱਥੇ। ਚੀਜ਼ ਘਟਨਾ ਵਾਪਰੀ ਸੀ, ਸ਼ੂਟ ਕਰਦੇ ਪਏ ਸੀ, ਬਾਰਡਰ ਸੀ ਸਿੰਗਾਪੁਰ ਅਤੇ ਮਲੇਸ਼ੀਆ ਦਾ ਕਬਰਿਸਤਾਨ 'ਚ, ਅਤੇ ਅਸੀਂ ਜਦੋਂ ਸ਼ੂਟ ਕਰਿਆ ਕਰੀਏ ਅੰਦਰੋਂ ਨਾ ਆਵਾਜ਼ਾਂ ਬੜੀਆਂ ਆਇਆ ਕਰਨ, ਕਿੱਦਾਂ ਦੀ ਆਵਾਜ਼, ਮਤਲਬ ਹੋਰ ਹੀ ਮਤਲਬ ਕਹਿ ਸਕਦੇ ਹਾਂ ਕਿ ਕੋਈ ਬੋਲੀ ਜਾਂਦਾ ਜਾਂ ਕੋਈ ਰੋਈ ਜਾਂਦਾ ਜਾਂ ਕੋਈ ਆਪਣਾ ਪੂਜਾ ਪਾਜਾ ਦੇ ਟਾਈਪ ਜਿਹੇ, ਉਹਨਾਂ ਦੀ ਆਪਣੇ ਹਿਸਾਬ ਦੀਆਂ ਹੁੰਦੀਆਂ ਹੋਣਗੀਆਂ,
ਤੇ ਜਦੋਂ ਹਾਲ 'ਚ ਜਾਇਆ ਕਰੀ ਕੋਈ ਵੀ ਨਾ ਹੋਇਆ ਕਰੀ। ਅੱਛਾ ਉਹ ਕਿਉਂਕਿ ਕਰਦੇ ਕਬਰਸਤਾਨ 'ਤੇ ਪਏ ਸੀ, ਸਾਨੂੰ ਕਿਸੇ ਨੇ ਦੱਸਿਆ ਸੀ ਨਾ ਜਦੋਂ ਸ਼ੂਟ ਕਰਨ ਜਾ ਰਹੇ ਸੀ ਤਾਂ ਉਹਨੇ ਕਿਹਾ ਕਹਿੰਦਾ ਧਿਆਨ ਨਾਲ ਕਰਿਓ ਸ਼ੂਟ। ਤਾਂ ਇੱਥੇ ਮਤਲਬ ਡਰਾਵਨੇ ਬਹੁਤ ਚੀਜ਼ਾਂ ਹੁੰਦੀਆਂ ਨੇ, ਡਰਾਵਨੇ ਤਾਂ ਕਾਹਦੀਆਂ, ਮਤਲਬ ਪੈਰਾਨੋਰਮਲ ਐਕਟੀਵਿਟੀ ਕਹਿੰਦੇ ਕਿਸੇ ਨੂੰ ਕੁਛ ਨਹੀਂ, ਪੈਰਾਨੋਰਮਲ ਐਕਟੀਵਿਟੀ, ਤੁਹਾਨੂੰ ਆਵਾਜ਼ਾਂ ਸੁੰਝਣਗੀਆਂ, ਤੁਹਾਨੂੰ ਐਂ ਲੱਗਦਾ ਤੁਹਾਡੇ ਕੋਲ ਕੋਈ ਲੰਘੀ ਜਾਂਦਾ, ਸਭ ਮਹਿਸੂਸ ਮਹਿਸੂਸ ਹੁੰਦੀਆਂ ਚੀਜ਼ਾਂ, ਪਰ ਸਾਡੇ ਨਾਲ ਕੁਛ ਇੱਦਾਂ ਦਾ ਨਹੀਂ ਹੋਇਆ ਜੀ। ਅਤੇ ਉੱਥੋਂ ਇਹ ਚੀਜ਼ਾਂ ਆਪਾਂ ਨੂੰ ਇੱਕ ਵਰਡ ਬਣਦਾ, ਹੁਣ ਤੁਸੀਂ ਇੱਕ ਨੋਟ ਦੇਖਦੇ ਹੋ ਅਮੈਰੀਕਾ ਦਾ ਡੋਲਰ ਦੇਖਿਆ ਜੀ, ਉਹਦੇ 'ਤੇ ਇੱਕ ਸਾਈਨ ਬਣਿਆ ਹੋਇਆ ਹੈਗਾ ਟ੍ਰਾਇੰਗਲ ਦਾ, ਅਤੇ ਉਹਦੇ ਵਿੱਚ ਅੱਖ ਆ, ਉਹ ਇਲੂਮੀਨਾਟੀ ਦਾ ਸਾਈਨ ਹੈ ਜੀ, ਉਹਨਾਂ ਦੀ ਕਮਿਊਨਿਟੀ ਦਾ ਸਾਈਨ ਆ, ਇੱਕ ਸਾਈਨ ਨਹੀਂ ਹੈਗਾ, ਸਾਈਨ ਬਹੁਤ ਨੇ, ਕਾਫੀ ਜਗ੍ਹਾ ਕਿਹਾ ਵੀ ਗਿਆ ਵੀ ਅਮਰੀਕਾ ਦੇ ਡੋਲਰ ਤੇ ਇਲੂਮੀਨਾਟੀ ਦਾ ਸਾਈਨ ਆ, ਹੁਣ ਟ੍ਰਾਇੰਗਲ ਹੋ ਗਿਆ, ਉਸ ਤੋਂ ਬਾਅਦ ਆ ਨਿਸ਼ਾਨ ਕਰ ਲੈਂਦੇ ਆ, ਆ ਨਿਸ਼ਾਨ ਕਰ ਲੈਂਦੇ ਆ। ਆਪਾਂ ਅਕਸਰ ਆਪਣੇ ਜਿਹੜੇ ਸੁਪਰ ਸਟਾਰਸ ਨੇ, ਮੈਂ ਇਕੱਲਾ ਤੁਸੀਂ ਸਿੰਗਾਪੁਰ ਦੀ ਗੱਲ ਕਰਦੇ ਹੋ, ਆਪਾਂ ਆਪਣੇ ਹਾਲੀਵੁੱਡ ਨੂੰ ਛੱਡ ਕੇ ਵੀ ਪੋਲੀਵੁੱਡ ਜਾਂ ਇੱਧਰ ਬਾਲੀਵੁੱਡ ਚ ਆਉਂਦੇ ਆ, ਅਪਣਾ ਰਹੇ ਨੇ ਸਾਰੇ, ਇੱਧਰ ਵੀ ਕਾਫੀ ਇਹਨਾਂ ਦੇ ਚਰਚੇ ਹੈਗੇ ਨੇ। ਪਿੱਛੇ ਜੇ ਸਾਹਿਲ ਖਾਨ ਨੇ, ਜੋ ਬਾਡੀ ਬਿਲਡਰ ਨੇ, ਉਹਨਾਂ ਨੇ ਦੁਬਈ ਦੇ ਵਿੱਚ ਆਪਣਾ ਹੋਟਲ ਖੋਲਿਆ ਇਲੂਮੀਨਾਟੀ ਦੇ ਨਾਮ ਤੋਂ, ਇਲੂਮੀਨਾਟੀ ਨਾਮ ਤੋਂ। ਤਾਂ ਬਈ ਫੋਲੋ ਤਾਂ ਹਰੇਕ ਕਰਦਾ ਹੈ, ਅਤੇ ਇਹ ਬਈ ਸੁਣਨ ਨੂੰ ਬਹੁਤ ਸੌਖਾ, ਦੇਖਣ ਨੂੰ ਮਤਲਬ ਮੰਨ ਕੇ ਚੱਲੋ ਕਿ ਅੱਜ ਦੇ ਜਿਹੜੇ ਆਪਣੇ ਵੀ ਨਵੀਂ ਜਨਰੇਸ਼ਨ ਆ ਰਹੀ ਆ ਹੋਰ, ਹੈ ਨਾ, ਜਿਹੜੇ 17-18 ਸਾਲ ਦੀ ਉਮਰ ਦੇ ਹੈਗੇ ਨੇ, ਉਹਨਾਂ ਨੂੰ ਦੇਖਣ ਨੂੰ ਸੋਹਣਾ ਲੱਗਦਾ, ਬਟ ਜੇ ਸਮਝਦਾਰ ਨੇ ਉਹ ਪੜ੍ਹਨ ਪਹਿਲਾਂ ਪੂਰਾ ਕਿ ਉਹ ਹੈ ਕੀ ਆ। ਜੁਆਇਨ ਕਰਨੀ ਤਾਂ ਬਹੁਤ ਸੌਖੀ ਆ ਬਈ, ਜਿਵੇਂ ਜਿਵੇਂ ਕਹੀ ਜਾਂਦਾ ਮੰਨੀ ਜਾਂਦੇ ਆ, ਕਿਉਂਕਿ ਉਹਨਾਂ ਦਾ ਆਪਦਾ ਧਰਮ ਦਾ ਇੱਕ ਰੂਲ ਆ ਕਿ ਅਸੀਂ ਤੁਹਾਨੂੰ ਗਿਵ ਐਂਡ ਟੇਕ, ਹੈ ਨਾ ਜੀ, ਇੱਕ ਉਹਨਾਂ ਦਾ ਚੀਜ਼ ਹੈ ਕਿ ਅਸੀਂ ਤੁਹਾਨੂੰ ਕੋਈ ਚੀਜ਼ ਦੇ ਰਹੇ ਹਾਂ, ਸਾਨੂੰ ਉਹਦੇ ਬਦਲੇ ਕੀ ਦਿਓਗੇ ਤੁਸੀਂ, ਪਰ ਉਹਨਾਂ ਦੀ ਮੰਗ ਵੀ ਤਾਂ, ਉਹਨਾਂ ਦੀ ਮੰਗ ਉਸ ਹਿਸਾਬ ਦੀ ਹੋ ਜਾਂਦੀ ਹੈ। ਪੜ੍ਹਿਆ ਮੈਂ ਬਹੁਤ ਜ਼ਿਆਦਾ ਪੜ੍ਹਿਆ ਇਹਦੇ ਬਾਰੇ, ਮਤਲਬ ਮੈਨੂੰ ਨੌਲੇਜ ਮੇਰੇ ਫੋਨ ਦੇ ਵਿੱਚ ਪਈ ਹੈ, ਸਾਰੇ ਮੇਲਾਂ ਹੀ ਬਹੁਤ ਜ਼ਿਆਦਾ ਪਈਆਂ ਨੇ, ਹੁਣ ਕਈ ਇਹ 'ਚ ਫਰੋਡ ਵੀ ਬਹੁਤ ਆ, ਕਈ ਉਈਂ ਕਰ ਦਿੰਦੇ ਆ ਚੀਜ਼ਾਂ। ਤਾਂ ਇਹਦਾ ਮੇਨ ਚੀਜ਼ ਕੀ ਹੈਗੀ, ਜਦੋਂ ਆਪਾਂ ਇਹਨੂੰ ਪੜ੍ਹਨ ਲੱਗਦੇ ਹਾਂ ਬਹੁਤ ਸੋਹਣੀ ਲੱਗਦੀ ਹੈ, ਬਹੁਤ ਘੈਂਟ ਘੈਂਟ ਗੱਲਾਂ ਲਿਖੀਆਂ ਨੇ ਤੁਹਾਡੇ ਫਿਊਚਰ ਨੂੰ ਲੈ ਕੇ, ਤੁਸੀਂ ਆਪਦਾ ਫਿਊਚਰ ਕਿੱਦਾਂ ਬਣਾ ਸਕਦੇ ਹੋ, ਅਸੀਂ ਤੁਹਾਡਾ ਫਿਊਚਰ ਬਣਾ ਕੇ ਦੇਵਾਂਗੇ, ਤੁਸੀਂ ਸਾਨੂੰ ਪੂਰਾ ਤਰੀਕੇ ਨਾਲ ਮੋਟੀਵੇਟ ਕਰਦੇ ਨੇ ਕਿ ਤੁਸੀਂ ਸਾਨੂੰ ਇਹ ਚੀਜ਼ ਕਰੋ, ਇਹ ਚੀਜ਼ ਨੂੰ ਜੁਆਇਨ ਕਰੋ। ਉਸ ਤੋਂ ਬਾਅਦ ਜਦੋਂ ਜੁਆਇਨ ਕਰਦੇ ਹਾਂ ਉਹ ਇੱਕ ਪੂਰੀ ਆਪਦੀ ਕਥਾ ਦਿੰਦੇ ਨੇ, ਉਹ ਚੀਜ਼ ਪੜ੍ਹਨੀ ਪੈਂਦੀ ਹੈ, ਫਿਰ ਇਹਨਾਂ ਦੇ ਕੋਈ ਆਪਦੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਣਾ ਬਾਬਾ ਜੀ ਦਾ ਉਹ ਹੈ, ਜਿਵੇਂ ਸਤਨਾਮ ਵਾਹਿਗੁਰੂ ਆਪਾਂ ਜਪਦੇ ਹਾਂ, ਮੂਲ ਮੰਤਰ ਆਪਣਾ ਆਪਾਂ ਜਪਦੇ ਹਾਂ ਸਤਨਾਮ ਵਾਹਿਗੁਰੂ, ਉਹਨਾਂ ਦਾ ਮੁਸਲਮਾਨਾਂ ਦਾ ਆਪਣਾ ਆਪਦਾ ਗਾ, ਹੈ ਨਾ, ਅਤੇ ਕ੍ਰਿਸ਼ਨ ਇਹਨਾਂ ਦਾ ਵੀ ਇੱਕ ਆਪਦੇ ਮੰਤਰ ਨੇ ਜਿਹੜੇ ਇਹਨਾਂ ਨੇ, ਉਹ 'ਚ ਗਲਤੀ ਕੀ ਹੈ ਕਿ ਇਹ ਨਾ ਇਹਨਾਂ ਦੇ ਟਾਈਮ ਹੁੰਦੇ ਆ ਕਿ ਆਹ ਟਾਈਮ ਦੇ ਵਿੱਚ ਆਹ ਮੰਤਰ ਪੜ੍ਹਨੇ, ਅਤੇ ਇਹਨਾਂ ਦੇ ਕੋਈ ਆਪਦੇ ਪੂਜ ਜੇ ਵੀ ਹੁੰਦੇ ਨੇ। ਉੱਥੇ ਜਦੋਂ ਸਾਰਾ ਕੁਛ ਕੰਪਲੀਟ ਹੁੰਦਾ, ਲਾਸਟ 'ਤੇ ਆ ਕੇ ਜਿੱਥੇ ਸਭ ਤੋਂ ਜ਼ਿਆਦਾ ਝਟਕਾ ਲੱਗਦਾ, ਜਦੋਂ ਇਹ ਕਹਿੰਦੇ ਨੇ ਕਿ ਅਸੀਂ ਤੁਹਾਡੀ ਕੋਈ ਵੀ ਚੀਜ਼ ਮੰਗ ਸਕਦੇ ਹਾਂ, ਈਵਨ ਕਿ ਕੁਛ ਵੀ, ਭਾਵੇਂ ਉਹ ਮਾਂ ਆ, ਭਾਵੇਂ ਉਹ ਪਿਓ ਆ, ਭਾਵੇਂ ਉਹ ਭਰਾ ਆ, ਭਾਵੇਂ ਉਹ ਭੈਣ ਆ, ਭਾਵੇਂ ਉਹ ਤੁਹਾਡੀ ਸਹੇਲੀ ਆ, ਭਾਵੇਂ ਤੁਹਾਡੇ ਗਰਲ ਵਾਈਫ ਆ, ਕਿਸੇ ਨੂੰ ਵੀ ਮੰਗ ਸਕਦਾ ਜੋ ਤੁਹਾਡੇ ਕਰੀਬ ਆ, ਅਤੇ ਉਹ ਦੇਣਾ ਪੈਣਾ। ਨਹੀਂ ਦੇਣਾ ਦਿੰਦੇ ਤਾਂ ਉਹਦੇ ਫਿਰ ਉਜਾੜ ਕਰਨ 'ਚ, ਤੁਹਾਨੂੰ ਪਤਾ ਬਈ ਤਾਂਤਰਿਕ ਵਿੱਦਿਆ ਬਹੁਤ ਵੱਡੀ ਆ, ਕਿਸੇ ਨੂੰ ਵੀ ਉਜਾੜ ਦਿੰਦੀ ਹੈਗੀ ਆ ਚੀਜ਼ਾਂ ਬਈ, ਕੋਈ ਮਤਲਬ ਉਹ ਨਹੀਂ ਹੈਗਾ ਕਿ ਆਪਾਂ ਮੰਨਦੇ ਨਹੀਂ, ਕਿ ਹੁਣ ਕਈ ਗੱਲਾਂ ਇਹ ਵੀ ਕਰਨਗੇ ਬਈ ਤੁਸੀਂ ਮੰਨਦੇ ਹੋ, ਤੁਸੀਂ ਵਹਿਮੀ ਹੋ, ਵਹਿਮੀ ਨਹੀਂ ਹੈਗੇ, ਚੀਜ਼ਾਂ ਹੈਗੀਆਂ ਨੇ ਬਈ, ਜੇ ਆਪਾਂ ਰੱਬ ਮੰਨਦੇ ਹਾਂ ਤਾਂ ਜ਼ਰੂਰ ਆ ਵੀ ਹਾਂ ਬਈ, ਸਾਰੀਆਂ ਚੀਜ਼ਾਂ ਮੰਨੋ, ਕਹਿੰਦੇ ਕਣ ਕਣ ਵਿੱਚ ਰੱਬ ਆ, ਬਿਲਕੁਲ ਹੈਗਾ ਨਾ ਬਈ। ਤਾਂ ਇਹ ਵੀ ਚੀਜ਼ਾਂ ਹੈਗੀਆਂ ਨੇ ਕਿਤੇ ਨਾ ਕਿਤੇ, ਆਪਾਂ ਇਹ ਚੀਜ਼ਾਂ ਦੇ ਉੱਤੇ ਜੇ ਗੱਲ ਕਰੀਏ ਤਾਂ ਇਹ ਚੀਜ਼ਾਂ ਆਪਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਤਾਂ ਲਾਸਟ ਜਦੋਂ ਫਿਰ ਆਹੀ ਜਦੋਂ ਸਾਰਾ ਕੁਝ ਪੜ੍ਹਿਆ, ਪੜ੍ਹ ਕੇ ਦੇਖਿਆ, ਬੜਾ ਸੋਹਣਾ ਲੱਗਿਆ। ਸਟਾਰਟਿੰਗ 'ਚ ਬਹੁਤ ਸੋਹਣੀਆਂ ਚੀਜ਼ਾਂ ਲੱਗਦੀਆਂ, ਜਦੋਂ ਇੱਡੀਆਂ ਘੈਂਟ ਘੈਂਟ ਗੱਲਾਂ ਦਿਮਾਗ 'ਚ ਪੈਂਦੀਆਂ ਨੇ, ਤਾਂ ਜਦੋਂ ਲਾਸਟ ਚੀਜ਼ 'ਤੇ ਆ ਕੇ ਬੈਠਦੇ ਹਾਂ, ਜਦੋਂ ਫਾਈਨਲ ਕਾਲ ਹੁੰਦੀ ਆ, ਉਦੋਂ ਇਹ ਚੀਜ਼ਾਂ ਦੱਸਦੇ ਨੇ, ਫਿਰ ਉੱਥੇ ਆ ਕੇ ਥੋੜ੍ਹੇ ਲੂਹ ਕੰਡੇ ਖੜ੍ਹੇ ਹੋ ਜਾਂਦੇ ਆ, ਫਿਰ ਥੋੜ੍ਹਾ ਰੋਣਾ ਵੀ ਆਉਂਦਾ, ਕਿ ਜਿਹੜੇ ਤਾਂ ਪਿਆਰ ਕਰਦੇ ਨੇ ਬਈ ਉਹਨਾਂ ਨੂੰ ਰੋਣਾ ਆਊਗਾ ਹੀ ਆਊਗਾ। ਹੁਣ ਜਿਨ੍ਹਾਂ ਨੇ ਸੋਚਿਆ ਹੋਇਆ ਕਿ ਕੁਛ ਮਰਜ਼ੀ ਹੋ ਜਾਵੇ ਆਪਣਾ ਉਹ ਕਰਨਾ ਗਾ, ਆਪਣੇ ਆਪ ਨੂੰ ਘੈਂਟ ਬਣਾਉਣਾ ਗਾ, ਕੋਈ ਮਰਦਾ ਮਰੇ, ਜਿਹੜੇ ਵਿੱਚ ਇਹਨੇ ਐਡ ਹੁੰਦੇ ਨੇ, ਕੋਈ ਮਰੇ ਮਰੇ, ਪਰਵਾਹ ਨਹੀਂ ਆਪਣੇ ਆਪ ਦਾ, ਕੋਈ ਮਰੇ ਮਰੇ, ਕੋਈ ਜੀਵੇ ਜੀਵੇ, ਸਾਨੂੰ ਕਿਸੇ ਤੋਂ ਕੁਛ ਨਹੀਂ ਲੈਣਾ, ਦਾ ਸਾਡਾ ਸਿੱਟਾ ਘੈਂਟ ਹੋਣਾ ਚਾਹੀਦਾ। ਤੁਸੀਂ ਫੋਲੋ ਕਰਦੇ ਹੋ? ਨਾ ਬਈ, ਜਮੀਨ ਟੈਟੂ ਤਾਂ ਤੁਸੀਂ ਬਣਾ ਰੱਖੇ, ਟੈਟੂ ਬਈ ਸ਼ੌਂਕ ਨੂੰ ਬਣਾਇਆ ਹੋਇਆ, ਹਾਂ ਕਹਿ ਮੈਨੂੰ ਬੜੇ ਪੁੱਛਦੇ ਨੇ, ਆਹ ਗ੍ਰੇਵਯਾਰਡ ਬਣਾਇਆ ਹੋਇਆ, ਆਹ ਮਤਲਬ ਆਹ ਕੈਮਰਾ ਬਣਾਇਆ, ਇੱਦਾਂ ਮੈਨੂੰ ਸਮਝ ਨਹੀਂ ਲੱਗਦਾ, ਨਹੀਂ ਆਹ ਕਹਿ ਸਕਦੇ ਹਾਂ ਬਈ ਇਹ ਸਾਈਨ ਹੈਗਾ ਗਾ, ਬਟ ਮੈਨੂੰ ਸ਼ੌਂਕ ਆ, ਸ਼ੌਂਕ ਕੀ ਹੈ ਕਿ ਕਿਤੇ ਨਾ ਕਿਤੇ ਮੈਂ ਵੀ ਦੇਖੀ ਆ, ਪੜ੍ਹੀ ਆ ਚੀਜ਼, ਤਾਂ ਉਦੋਂ ਮੈਂ ਚੀਜ਼ ਬਣਵਾ ਲਈ ਸੀ, ਤਾਂ ਉਹ ਤੋਂ ਬਾਅਦ ਮੈਂ ਪੂਰਾ ਵੀ ਨਹੀਂ ਕੀਤਾ ਬਈ, ਆਹ ਦੇਖੋ ਮੈਂ ਪੂਰਾ ਵੀ ਨਹੀਂ ਕੀਤਾ। ਕਹਿਣ ਤੋਂ ਭਾਵ ਇਹ ਹੈ ਕਿ ਆਪਣੀ ਉਹ ਆਪਣੀ ਦੁਨੀਆ 'ਚ ਨਾ ਹੁੰਦੇ ਹੋਏ ਵੀ ਇੰਨਾ ਕੁ ਐਗਜੈਕਟ ਕਰਦੇ ਨੇ ਕਿ ਹਾਂ ਸਾਨੂੰ ਨਾ ਚਾਹੁੰਦੇ, ਤੁਹਾਨੂੰ ਕੀ ਚਾਹੀਦਾ, ਮੈਂ ਤੁਹਾਨੂੰ ਇਹ ਚੀਜ਼ ਦੱਸਦਾ ਤੁਹਾਨੂੰ ਕੀ ਚਾਹੀਦਾ,
ਹਰੇਕ ਨੂੰ ਆਪਣੀ ਜ਼ਿੰਦਗੀ ਸਕਸੈਸ ਚਾਹੀਦੀ ਹੈ ਚਾਹੀਦੀ ਹੈ ਅਤੇ ਜੇ ਉਹ ਤੁਹਾਨੂੰ ਚੀਜ਼ ਦੇਣਗੇ ਤੁਸੀਂ ਅਸੈਪਟ ਕਰੋਗੇ ਅੱਧ ਤੱਕ ਹਜੇ ਤੁਸੀਂ ਉਹ ਚੀਜ਼ ਨਾ ਸੋਚੋ ਕਿ ਹਾਂ ਤੁਹਾਡੇ ਤੋਂ ਕੀ ਮੰਗਦੇ ਨੇ ਬਿਲਕੁਲ ਕਿਉਂ ਨਹੀਂ ਕਰੂਗਾ ਤੁਸੀਂ ਕਰੋਗੇ ਨਾ ਅਤੇ ਜਿੱਦਣ ਤੁਹਾਡੇ ਆ ਕੇ ਲਾਸਟ 'ਚ ਆ ਕੇ ਕਹਿ ਤਾ ਕਿ ਅਸੀਂ ਤੁਹਾਡੇ ਤੋਂ ਆਹ ਚੀਜ਼ ਮੰਗਦੇ ਹਾਂ ਮੇਨ ਗੱਲ ਤਾਂ ਉਹੀ ਆ ਨਾ ਤੁਸੀਂ ਤੁਸੀਂ ਆਪਦੇ ਮੰਨ ਕੇ ਚਲੋ ਤੁਸੀਂ ਆਪਦੇ ਮਾਂ ਪਿਓ ਨੂੰ ਬੜਾ ਪਿਆਰ ਕਰਦੇ ਹੋ ਹੁਣ ਤੁਹਾਨੂੰ ਅੰਡ 'ਤੇ ਆ ਕੇ ਤੁਸੀਂ ਸਾਰਾ ਕੁਝ ਕਹਿਤਾ ਤੁਸੀਂ ਉਹਨਾਂ ਨੂੰ ਆਪਣਾ ਸਾਰਾ ਕੁਝ ਦੱਸਤਾ ਕਿ ਆਹ ਚੀਜ਼ ਆ ਮੈਂ ਤੁਹਾਡਾ ਹੁਣ ਉਸ ਤੋਂ ਬਾਅਦ ਜਦੋਂ ਤੁਹਾਨੂੰ ਲਾਸਟ 'ਚ ਆ ਕੇ ਕਹਿਣ ਕਿ ਤੁਹਾਡੇ ਮਾਂ ਪਿਓ ਸਾਨੂੰ ਚਾਹੀਦੇ ਆ ਤੁਸੀਂ ਉਹਨਾਂ ਨੂੰ ਆਪਣੇ ਆਪ ਸਮਰਪਣ ਕਰੋਗੇ ਜਮ੍ਹਾਂ ਨਹੀਂ ਕਰਦੇ ਬਈ ਜੇ ਤੁਹਾਡੇ 'ਚ ਇੱਕ ਨਾ ਮਤਲਬ ਦਿਲ ਦੇ ਵਿੱਚ ਥਾਂ ਹੀ ਨਹੀਂ ਹੈਗੀ ਉਹਨਾਂ ਦੀ ਫਿਰ ਤਾਂ ਤੁਸੀਂ ਨਾ ਸ਼ੁਕਰੀਆ ਫਿਰ ਉਹੀ ਗੱਲ ਜਿਨ੍ਹਾਂ ਨੇ ਜੰਮਿਆ ਬਈ ਜੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਦੇਤਾ ਸਾਰੀ ਜ਼ਿੰਦਗੀ ਉਹਨਾਂ ਦੀ ਆਪਾਂ ਨੂੰ ਪਾਲਣ 'ਚ ਲੱਗ ਗਈ ਅਤੇ ਐਂਡ ਜਾ ਕੇ ਆਪਾਂ ਕਹਿੰਦੇ ਉਹਨਾਂ ਨੂੰ ਕਿਸੇ ਨੂੰ ਦੇ ਦਈਏ ਹੁਣ ਆਪਾਂ ਗੱਲ ਕਰੀ ਆ ਟ੍ਰਾਇੰਗਲ ਹੈ ਨਾ ਟ੍ਰਾਇੰਗਲ ਦੇ ਵਿੱਚ ਇੱਕ ਜਿਹਨੂੰ ਇਹ ਸ਼ੈਤਾਨ ਦਾ ਤੀਜਾ ਨੇਤਰ ਵੀ ਕਹਿੰਦੇ ਨੇ ਇਹ ਅਸਲ 'ਚ ਹੈ ਕੀ ਆ ਬਈ ਇਹ ਨਾ ਕਾਫੀ ਜਗ੍ਹਾ ਆਪਾਂ ਨੂੰ ਦੇਖਣ ਨੂੰ ਮਿਲਦਾ ਕਾਫੀ ਹੁਣ ਗਤੀਵਿਧੀਆਂ ਇਹ ਨੇ ਕਿ ਕਾਫੀ ਜਿਹੜੇ ਵਿਦਵਾਨ ਨੇ ਉਹ ਕਹਿੰਦੇ ਨੇ ਵੀ ਹਰ ਜਗ੍ਹਾ ਐਗਜੈਕਟ ਕਰਦੇ ਨੇ ਵੀ ਕੁਛ ਵੀ ਟ੍ਰਾਇੰਗਲ ਆ ਆਪਾਂ ਕਾਫੀ ਚੀਜ਼ਾਂ 'ਚ ਦੇਖਦੇ ਹਾਂ ਹੈ ਨਾ ਮੰਮੀਜ਼ਾਂ ਸੁਣੀਆਂ ਨੇ ਬਈ ਜੀ ਸੁਣੀਏ 100, 200, 300, 300, 1000, 1000, 400, 400 ਕਿਹੜੇ 4000 ਸਾਲ ਪੁਰਾਣੀਆਂ ਹੁੰਦੀਆਂ ਨੇ ਇਜਿਪਟ ਇਜਿਪਟ ਦਾ ਜਿਹੜੇ ਆਉਂਦੇ ਇੱਥੇ ਬਹੁਤ ਕਰਦਾ ਗਾ ਉਹ ਟ੍ਰਾਇੰਗਲ ਬਣੇ ਹੋਏ ਨੇ ਤੁਸੀਂ ਕਦੇ ਇਹ ਚੀਜ਼ ਦੇਖੀਏ ਕਿ ਉਹ ਇਜਿਪਟ ਜਿਹੜੇ ਬਣੇ ਹੋਏ ਨੇ ਉਹਦੇ ਅੰਦਰ ਕੋਈ ਜਾਂਦਾ ਦੇਖਿਆ ਕਦੇ ਵੀ ਨਹੀਂ ਕਿ ਵੀਡੀਓ ਵਾਇਰਲ ਹੋਈ ਜਾਂਦੀ ਹੈ ਫਿਲਮਾਂ 'ਚ ਬਸ ਫਿਲਮਾਂ 'ਚ ਵੀ ਨਹੀਂ ਬਈ ਉਹ ਤਾਂ ਕਰੋਮੇ 'ਤੇ ਕਰ ਦਿੰਦੇ ਨੇ ਸਾਰਾ ਕੁਝ ਉਹਦੇ ਅੰਦਰ ਜਾਂਦਾ ਕੋਈ ਬੰਦਾ ਨਾ ਉਹਦੇ ਅੰਦਰ ਕੋਈ ਕੈਮਰਾ ਲੈ ਕੇ ਜਾ ਸਕਦਾ ਨਾ ਉਹਦੇ ਅੰਦਰ ਕੁਛ ਲੈ ਕੇ ਜਾ ਸਕਦਾ ਕਿਉਂਕਿ ਇਹੋ ਜਿਹੀਆਂ ਬਹੁਤ ਚੀਜ਼ਾਂ ਨੇ ਮੈਂ ਵੀ ਨਹੀਂ ਦੇਖੀਆਂ ਚੀਜ਼ਾਂ ਨਾ ਕਦੇ ਗਏ ਹਾਂ ਬਟ ਨਾ ਕੈਮਰਾ ਲੈ ਕੇ ਅੰਦਰ ਜਾਣ ਦਿੰਦੇ ਆ ਨਾ ਕੁਛ ਉੱਥੋਂ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਹੁਣ ਅਮੈਰੀਕਾ ਨੂੰ ਇਜਿਪਟ ਨਾਲ ਕੀ ਲੈਣਾ ਦੇਣਾ ਬਿਲਕੁਲ ਇਹ ਚੀਜ਼ਾਂ ਇਕੱਠੀਆਂ ਨੇ ਸਾਰੀਆਂ ਇਕੱਠੀਆਂ ਬਣ ਕੇ ਆਈਆਂ ਨੇ ਟ੍ਰਾਇੰਗਲ ਸ਼ੇਪ ਅੱਖ ਦੀ ਸ਼ੇਪ ਉਹ ਦਰਸਾਉਂਦੀ ਹੈਗੀ ਤੁਹਾਡੀ ਅੱਖ ਹਰ ਇੱਕ ਚੀਜ਼ ਕੈਪਚਰ ਕਰ ਸਕਦੀ ਆ ਹਰ ਇੱਕ ਚੀਜ਼ ਪਾ ਸਕਦੀ ਆ ਜੇ ਤੁਸੀਂ ਇਹ ਚੀਜ਼ ਨੂੰ ਆਪਣਾ ਅਪਣਾਉਂਦੇ ਹੋ ਇਹ ਕਹਿਣਾ ਕਿਤੇ ਮਤਲਬ ਵਾਜਬ ਹੋਊਗਾ ਕਿ ਉਹ ਕਹਿੰਦੇ ਨੇ ਵੀ ਹਾਂ ਜੀ ਸਭ ਕੁਝ ਦੇਖਦੇ ਆ ਨਾ ਦੇਖਦੇ ਨਹੀਂ ਹੁਣ ਜੀ ਜਿਹੜਾ ਮੰਨਣ ਹੀ ਲੱਗ ਗਿਆ ਉਹ ਤੇ ਅੱਖ ਹਰ ਇੱਕ ਦਿੰਦੇ ਹੁਣ ਆਪਾਂ ਕਹਿੰਦੇ ਵਾਹਿਗੁਰੂ ਜੀ ਸਾਡੇ ਤੇ ਅੱਖਾਂ ਜਾਂ ਵਾਹਿਗੁਰੂ ਸਾਡੇ ਸਿਰ ਤੇ ਹੱਥ ਆ ਕਹਿਣ ਦਾ ਭਾਵ ਜਿਵੇਂ ਆਪਾਂ ਆਪਣੇ ਵਾਹਿਗੁਰੂ ਨੂੰ ਸਭ ਕੁਝ ਮੰਨਦੇ ਆ ਸ਼ੈਤਾਨ ਨੂੰ ਆਪਣਾ ਸਾਰਾ ਸਭ ਕੁਝ ਮੰਨਦੇ ਆ ਬਈ ਬਹੁਤ ਜਣੇ ਆ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਹੈਗੇ ਜਿਹੜੇ ਮੰਨਦੇ ਨੇ ਪਿੱਛੇ ਜੇ ਮੈਂ ਇਸੇ ਟੌਪਿਕ ਤੇ ਆਉਣਾ ਪਿੱਛੇ ਜੇ ਕਾਫੀ ਵਾਇਰਲ ਹੋਇਆ ਚਾਹੇ ਆਪਾਂ ਉਹ ਹਨੀ ਸਿੰਘ ਦਾ ਲੈ ਲਈਏ ਉਹਨਾਂ ਦੀ ਇੰਟਰਵਿਊ ਵੀ ਆਈ ਉਹਦੋਂ ਜੀ ਉਹਨਾਂ ਨੇ ਤਾਂ ਆਪ ਹੀ ਦੱਸਿਆ ਬਈ ਉਹਨਾਂ ਨੇ ਆਪ ਦੱਸਿਆ ਸਾਰਾ ਕੁਝ ਮਤਲਬ ਇਹ ਚੀਜ਼ਾਂ ਕਿਤੇ ਨਾ ਕਿਤੇ ਹੁਣ ਦੇਖਿਆ ਜਾਵੇ ਪਹਿਲਾਂ ਲੁਕੀਆਂ ਸੀ ਚਾਣ ਲੱਗ ਗਈਆਂ ਨੇ ਹਨਾ ਕਿਤੇ ਨਾ ਕਿਤੇ ਲੁਕੀਆਂ ਸੀ ਪਰ ਅੱਜ ਕੱਲ੍ਹ ਜਿਵੇਂ ਦੇਖਿਆ ਸਾਹਿਲ ਖਾਨ ਦਾ ਦੁਬਈ ਦੇ ਵਿੱਚ ਹੋਟਲ ਖੋਲਣਾ ਹਰ ਬੰਦੇ ਦਾ ਆ ਕੇ ਆਪਣਾ ਕੈਮਰੇ ਮੂਹਰੇ ਦਾ ਦੱਸਣਾ ਇਹ ਆਮ ਵੀ ਬਹੁਤ ਵੱਡਾ ਬਈ ਨੁਕਸਾਨ ਬਹੁਤ ਵੱਡਾ ਇੱਕ ਕਾਰਟੂਨ ਆਉਂਦਾ ਟੀਨ ਟਾਈਟਨਸ ਕਰਕੇ ਹਾਂਜੀ ਉਹਦੇ ਵਿੱਚ ਵੀ ਇਹਨੂੰ ਪ੍ਰਮੋਟ ਕੀਤਾ ਗਿਆ ਬਿਲਕੁਲ ਕੀਤਾ ਹੈ ਮੈਂ ਪਿੱਛੇ ਜੇ ਪੜਿਆ ਸੀ ਕਿ ਜਿਹੜੀ ਆਪਣੀ ਕੋਈ ਐਪ ਆ ਮਤਲਬ ਇੱਕ ਕਹਿੰਦੇ ਨਾ ਜੀ ਤੋਂ ਫਿਲਮਾਂ ਦੇਖਦੇ ਆ ਜਿਵੇਂ ਮੈਂ ਹੁਣ ਨਾਮ ਨਹੀਂ ਲੈਣਾ ਚਾਹੂੰਗਾ ਵੀ ਉਹ ਵੀ ਇਹਨਾਂ ਵੱਲੋਂ ਪ੍ਰਮੋਟ ਕੀਤੀ ਜਾਂਦੀ ਹੈ ਚਾਹੀ ਚੱਲੀ ਜਾਂਦੀ ਹੈ ਕੀ ਮਤਲਬ ਤੁਹਾਡੀ ਅਟਰੈਕਸ਼ਨ ਨਹੀਂ ਹੁੰਦੀ ਉਹਦੇ ਕਿੰਨੀ ਬਿਲਕੁਲ ਹੁੰਦੀ ਹੈ ਉਹਦੇ 'ਚ ਸਪੈਸੀਫਿਕ ਟੈਗ ਨਹੀਂ ਕੀਤਾ ਹੋਇਆ ਕਿ ਜਿਹੜਾ ਮੰਨਦੇ ਨੇ ਉਹੀ ਹੈ ਐਪ 'ਤੇ ਜਾਣਗੇ ਉਹ ਸਾਰੀ ਕਮਿਊਨਿਟੀ ਟੈਗ ਕੀਤਾ ਕਿ ਇਹ ਐਪ ਇੱਦਾਂ ਦੀ ਹੈ ਇਹਦੇ ਕਿੰਨੀ ਸਾਰੇ ਕਿੰਨੀ ਖਿੱਚੇ ਜਾਣਗੇ ਮਤਲਬ ਅੱਜ ਤੋਂ ਇਹ ਅਸੀਂ ਪੜ੍ਹਿਆ ਵੀ ਆ ਕਿ ਕਿਤੇ ਨਾ ਕਿਤੇ ਇਹਨਾਂ ਦਾ ਮੇਨ ਮੋਟਿਵ ਉਹ ਆ ਕਿ ਨਾ ਹੁੰਦੇ ਹੋਏ ਵੀ ਹਰ ਇੱਕ ਚੀਜ਼ ਨੂੰ ਆਪਣੇ ਵੱਲ ਦਿਖਾਉਣਾ ਵੀ ਹਾਂ ਅਸੀਂ ਹੈਗੇ ਆ ਹੈਗੇ ਆ ਮਨਾਉਂਦੇ ਬਾਈ ਆਪ ਮਨਾਉਂਦੇ ਕਹਿੰਦੇ ਵੀ ਆਪ ਨਹੀਂ ਪਰ ਹੈਗੇ ਵੀ ਨਹੀਂ ਮਹਿਸੂਸ ਕਰਾਉਂਦੇ ਨੇ ਆਪਣੇ ਆਪ ਨੂੰ ਮਹਿਸੂਸ ਹੁੰਦੀ ਹੈ ਵੀ ਚੀਜ਼ਾਂ ਇਹ ਚੀਜ਼ ਬਾਈ ਅਸਲ ਜੇ ਆਪਾਂ ਕਹਿ ਦਈਏ ਕਿ ਸੱਚੀ ਦੁਨੀਆ ਇਹ ਚਲਾਉਂਦੇ ਨੇ ਬਿਲਕੁਲ ਦੁਨੀਆ ਨਹੀਂ ਚਲਾ ਸਕਦੇ ਬਈ ਜਿਹੜਾ ਮੰਨਦਾ ਉਹਨੂੰ ਚਲਾਉਂਦੇ ਆ ਦੁਨੀਆ ਕਿੱਥੇ ਤੁਸੀਂ ਆਪ ਸੋਚੋਗੇ ਉਹ ਕਹਿੰਦੇ ਨੇ ਨਾ ਵੀ ਹਾਂ ਅਸੀਂ ਹਰ ਚੀਜ਼ ਦੇ ਉੱਤੇ ਰੂਲ ਕਰਦੇ ਹਾਂ ਹਰ ਇੱਕ ਚੀਜ਼ ਦੇ ਰੂਲ ਕਰ ਲੈਣਗੇ ਬਈ ਜੇ ਤੁਸੀਂ ਮੰਨੋਗੇ ਨਹੀਂ ਤੁਹਾਡੇ 'ਤੇ ਕਿਹਦਾ ਰੂਲ ਆ ਮੈਂ ਤੁਹਾਨੂੰ ਜਦ ਤੁਸੀਂ ਮੈਨੂੰ ਮੇਰੇ ਗੱਲਾਂ ਨਹੀਂ ਮੰਨੋਗੇ ਤੁਸੀਂ ਮੇਰੇ ਹਿਸਾਬ ਨਾਲ ਚੱਲ ਪੋਗੇ ਜੇ ਤੁਸੀਂ ਮੇਰੀ ਗੱਲਾਂ ਮੰਨੋਗੇ ਮੈਂ ਤੁਹਾਨੂੂੰ ਕਹਿਤਾ ਕਿ ਇੱਥੋਂ ਛਲਾਂਗ ਮਾਰੋ ਇਹ ਤੁਸੀਂ ਮੈਨੂੰ ਮੰਨਦੇ ਤਾਂ ਛਲਾਂਗ ਵੀ ਮਾਰ ਦੂੰਗੇ ਜੇ ਆਪਾਂ ਉਹਨਾਂ ਨੂੰ ਮੰਨਾਂਗੇ ਆਪਾਂ ਕਿਸੇ ਨੂੰ ਵੀ ਲਾ ਲਓ ਹੁਣ ਕਿਸੇ ਵੀ ਧਰਮ 'ਤੇ ਲਾ ਲਓ ਚਲੋ ਕਾਹਨੂੰ ਹਨਾ ਕਿਸੇ ਨੂੰ ਬੋਲਦੇ ਹਾਂ ਜੇ ਅਗਲੇ ਤੁਹਾਨੂੰ ਕਹਿੰਦੇ ਨੇ ਕਿ ਆਹ ਚੀਜ਼ ਕਰੋ ਅਸੀਂ ਤੁਹਾਨੂੰ ਆਹ ਦੇਵਾਂਗੇ ਚਲੋ ਛੋਟੀ ਚੀਜ਼ ਆ ਤੁਸੀਂ ਉਹ ਚੀਜ਼ ਕਰੋਗੇ ਜੇ ਤੁਹਾਡੇ ਘਰੇ ਗਰੀਬੀ ਲਾ ਲਓ ਤੁਹਾਡੇ ਘਰੇ ਕੁਛ ਵੀ ਲਾ ਲਓ ਅਗਲੇ ਕਿਸੇ ਆਪਣੇ ਜ਼ਰੂਰਤ ਪੂਰੀ ਕਰਨ ਲਈ ਹਰੇਕ ਕੁਛ ਨਾ ਕੁਛ ਕਰ ਕਿਸੇ ਧਰਮ ਨੇ ਤੁਹਾਨੂੰ ਕਹਿਤਾ ਕਿ ਸਾਡੇ ਧਰਮ 'ਚ ਐਂਟਰ ਹੋ ਅਸੀਂ ਤੁਹਾਨੂੰ 10 ਲੱਖ ਦੇਵਾਂਗੇ ਤੁਸੀਂ ਕਿਉਂ ਨਹੀਂ ਜਾਓਗੇ ਬਿਲਕੁਲ ਤਾਂ ਮਤਲਬ ਕਿਤੇ ਨਾ ਕਿਤੇ ਇਹ ਹੈ ਆਪਣੀ ਦੁਨੀਆ 'ਚ ਐਗਜ਼ੈਕਟ ਕਰਤਾ ਹੈਗੇ ਬਈ ਜਵਾਕ ਥੋੜ੍ਹੇ ਜ਼ਿਆਦਾ ਨੇ ਨਿਆਣੀ ਮੱਤ 'ਚ ਜਿਹਨੂੰ ਸੁਰਤ ਨਹੀਂ ਹੈਗੀ ਵੀ ਉਹ ਜ਼ਿਆਦਾ ਵੱਡਦਾ ਗਾ ਜਿਹਨੂੰ ਸੁਰਤ ਹੈਗੀ ਆ ਉਹ ਤਾਂ ਮੇਰੇ ਹਿਸਾਬ ਨਾਲ ਬਈ ਇਹ ਕੰਮ ਕਰੇ ਹੀ ਨਾ ਕਈ ਜਗ੍ਹਾ 'ਤੇ ਲਿਖਿਆ ਵੀ ਹੋਇਆ ਕਿ ਇਹਨਾਂ ਦਾ ਜਿਹੜਾ ਮਤਲਬ ਇਹ ਪਹਿਲਾਂ ਤਾਂ ਹੈ ਤਾਂ ਦੁਨੀਆ ਦੇ ਸ਼ੁਰੂ ਤੋਂ ਪਰ ਜਿਹੜਾ ਇਹ ਮਤਲਬ ਦੁਨੀਆ ਇਹ ਜਾਂ ਇਹ ਜ਼ੋਨ ਆ